ताले मार के हो निकली हां ते मोहन मैं बू है तई गई है ते मैं के तई नु हट के दसी जावा दसो ओ जट इते जाऊंगा मैं रो हाल कर माली किस टाइम गाड़ी बह रही कर कोई बंदा आया गया ते मां नु नवा मकान बनाया ओ दे जाऊंगा ओ मुबारक दे में है ओ मकान दे अंग तो नहीं है भैया मैंनु खोले है सटे होया ने ओ वेख के ना अपनी जिंदगी बना गयो दा घर वाला एडा चंगा है ते मेरा घर वाला काम ते नहीं जांदा साडा घर भी बन वैसे किसी दे मुंह दा वेख के ना हसत नहीं करिंदा ठीक है मैं हसत को नहीं करदी पई बाबा तू मेरे काम ते गया कर भाई मेरा भी हो गुजारा नहीं होंदा मेरे कोल भी है भूख नहीं जलिंदी हो आ भूख तू छलियां खांदी वदियां मुकद्दस कदी मैं काम तो छुट्टी कीती है कदी भी नहीं कीती तिन मैं फजूल किसी संगत ते जवाई कदी बैठा मेरी कोशिश ये हुंदी भाई मैं दिहाड़ी कदी भी ना त्रोड़ा बहरहाल तैन पता भाई बुखार मर रहा ते हुण भी हाथ लाए ना थोड़ा थोड़ा है ठड्डा बुखार है तैनू अब बीमार बंदे काम कोई नहीं करेंदे जिस बंदे नु पता होवे भाई मैं 500 600 दिहाड़ी लाया मैं ये ता साडी हांडी पकाई है ओ बंदा वेला नहीं बंदा दित्या तू काम ना कर से ना ते मैं भी तेरे को कोई नहीं आखे मैं कदो तक तेरे ना गुजारा करा दुनिया कितने पहुंच गई है मुकद्दस है कदी दीवार बंदा छुट्टी कर भी लेंदा कोई अल्लाह माफ करे एडी मेरे ते सजा कोई नहीं है जे आज मैं छुट्टी कर भी लई है ना तो तेरा हक बनदा ही मेरी खिदमत करनी भाई परेशान ना हो देते आज नु काम ते गया ते घर लगा वैसे मैं बीमार हूं मैं मेरी खिदमत करदा तो मैं कदी नहीं कीती ओ मैं तेरे वास्ते एक बार मैं क्या मेरा सेल चा गोट हो के नहीं तू मेरा ब्याह जासी ते देख लई सी आखिर ओ तो कोई हया भी होंदा ना ब्राह्मण दे सामने मैं किवें शुरू रवा उना कना समाणी दे तल्ले लगो या सही है ते गल मैं ब्राह्मण को सुनना भी ना चांदा पोत्र मेरा किधर गया ठेर ढेर गल्ला ने मैं ना है ना कीतियां का नसीता ना दितियां का तैनू काम दा क्या है ओ छो है ते ओनू स्कूल आ ले आई बजा छटे आई उना क्या पहले फीस लाया पूरे महीने दी फीस काई नहीं दित्ती अगले ओना प्राइवेट स्कूल है सरकारी तो होया ना अच्छा दिहाड़ दी लेट हो वेंदी है मैं स्कूल नाल वैना मैं गल करा ना भाई तुसा मेरे छोर नु क्यों बजा छोड़ा कल स्कूल आल भी वांजो ते काम दा भी पता कर के आ आज जो भी आई ना आज मैं 1000 रुपया लिया देवा शामी हजातियां 1000 रुपया मैं लिया के देवी भावे मैं किनो पेन के लाया आवा मैं नहीं पता मैं तेरी बीवियां ते तेरा हक के मैनू खवावा ते हकूक पूरे करना ए तेरा फर्ज है मेरे हकूक पूरे करना चाहिए दें तैनू ए दा मतलब है ते नहीं मैं आज डोंगा चाहे होवे मैं मां नो डोंगा आटे दा दे चा आज सलमा मैं एक डोंगा आटे दा दे चा उम्मीद रखनी चाहिए कोई नहीं है चार दड़े हो क्या गए ना एक डब्बा मिठाई दा ला के तू ते जमीन दा नहीं मैं खुपया नाक वड्यांग एवें जांदी पईया डब्बा मिठाई दा कोई नहीं मेरे को बेवनर में मुबारक दे लो जेड़ी उस औरत इज्जत बचावण वाली होवे ना वो अगर घर शह काई भी ना होवे ना तो अल्लाह सोने दे शुक्र अदा करेंदी इस गल ते अल्लाह पाक राजी हो के होर रिज़क देंदा तेरी गल्ला तू बहु आग चबलदी आई मैनू इयो तां आग चमनी छोड़ दे मैं आना ते थोड़ी जी मेरे नाल आराम नाल गल कीती करया मैं तेरे वास्ते बजाजी खुदा अल्लाह अल्लाह छल्ली खा ला कोई हां काज ला ते जा काम दा ही पता करया ते स्कूल आले नाल भी गल अच्छा हर टाइम कावड़ी न रही करना किस टाइम तो आराम नाल ही गल कर लेगा ते ओ आवे ना पोतर मेरा उन छुट्टी न करन देवी तन मैं ये दस लई मैं स्कूल आले कोल मैं के पूछदा ना भाई जे दो दिया किताबें ही खत्म होई होई हैं कॉपियां ही खत्म होई हैं मैं की करा अच्छा कल ये परसों किताबें में आवे 7-8 हजार रुपया लगदा है यूनिफॉर्म ओदा नमा पार्ट गई अगली वर्दी भी होगी मार गयो से भाई मैंने पता जेड़े खर्चे मेरे सिर ते मन चंगी तरह तसल्ली मैं गयो सना काम से पहली दिहाड़ी लाई ना तेरे कोई 5000 को एडवांस क्या लिया था आ भाईया नु पूछ रहा की लई वदा है मैं तो भूख लगी है 2 मिनट खलो मैं भाईया ओदे कोल कोई शय नहीं ते मैं बाजारो का शय लई आस तेरे खावण वास्ते 24 घंटे तक भूख ही लगी रहंदी आ तू तो मैनु इत्ते आए वेले पावे ले आके देना है ना ते ओ मैं पका पका के खानी आ ते आपया लत्ता नु भी ते बाई नु भी ते ताकत बाई बाई होईया बॉडी बिल्डर कोई इतनी ना काम ते जानदा ही नहीं चल मुकद्दा सो कड़े सोल मच्छी गई मौसे मम बुनवा के दिल में ए थकी कर दा खलोता है बाहर
ਮੈਂ ਗਵਾਰੀ ਲੱਛੀ ਕੱਢੀ ਸੋਣੀ ਆਈ ਅਜੀ ਆ ਕੇ ਮਾਬੂ ਕੋਲ ਲੈਣੀ ਹੈ ਇਹ ਨਾ ਨਵੀਂ ਲਈ ਹੈ ਵਾਹ ਇਹ ਤਾਂ ਭਾਈ ਦੇਨ ਬਦੇਨ ਇਹਨਾਂ ਪਤਾ ਨਹੀਂ ਇਹਨਾਂ ਕੋ ਪੈਸਾ ਕਿਰੂ ਇਤਨਾ ਹੁੰਦਾ ਪਿਆ ਹਲਾ ਗਾ ਸੋ ਮੇਰੀ ਆਖ ਸਤੇ ਅੱਬੂ ਨੂੰ ਲਾਇ ਦੇ ਸੀ ਜੇ ਬਖਤਾ ਲਾ ਤੇ ਪਿਓ ਹੋਈ ਗਾ ਜਾ ਗਾ ਦਾ ਧਿਆਨ ਕਰੀ ਮੈਂ ਹੋਏ ਅਮ ਦੀ ਪਈਆਂ ਕਿਦੇ ਅਮ ਤੁਸੀਂ ਜਾਓ ਲੱਕੇ ਚੁੱਕੇ ਜਾਉਂ ਆ ਕਾਸ਼ ਪਕਾਵਾਂ ਸ਼ਾਮੀ ਕਾਈ ਨਹੀਂ ਗਊ ਬਾ ਨਾ ਨਿਕਲੀ ਠੀਕ ਹੈ ਮੇਰੇ ਉਸ ਅੱਗੇ ਮਨ ਲੱਗੜੀ ਚੁੱਕੇ ਜਾਉਂ ਆ ਚੁੱਕੇ ਤਾਂ ਨਹੀਂ ਅਮ ਦੀ ਅਰਮਾਨ ਪਿੱਛੇ ਜਾਣਾ पता नहीं मुसीबत कैसे लाऊंगा आख्या भी या अबे जल्दी आऊं हां हां एक मन मुसीबत सदा का ओदु प्याय भी कहदा है ओदु मुसीबत भी होई ओली बोलो इठा बाहर जा की हाल है खुशबू के डिलाई वदी आनी तेरी तो वैसे ही मन भूं खुशबू उन जी हमदी तो मोड़ तू खुशबू ला के आ जानी मैं को तेरी सौ लगे जे का खुशबू मैं लाई होवे तो देख ला इतना प्यार है मैं तो ही खुशबूवा दे हुल्ले हमदे पैन वैसे ही आ गल लेना अच्छा गाल सो मेरी बंदे आंदे ना भाई नेत नेत दा मिलो मैं आ गटेंदा है बंदे खास चुआम हो वेंदे आके बना मैं ना गला अल्लाह ते बंदे आ मैं तो ओ एक गाल तैनु कीती है समझावण दी कोशिश कीती है तैनु भाई नेत मिलदे आ ए नोवे ते ना जाय मेरा मैं आ घट हो जावे अच्छा आगे हुन ते घट होया जलील वैसे बड़ा मैं तेरे तो हुन ते मैं जलालत खत्म करूंगा हुन त ना करनी नो ना बिल्कुल की मैं छड्डू है अल्लाह ना करे इयो जी जुबान ना आंदा जो पे आ मैं जान छड़ाऊ हां नवा 0 मीटर फोन आंदा है के देखा तेरे कह रख ला मैं नहीं रख सकदी मोबाइल ना भाई बस की हुंदा पे निकली नहीं मैं फोन नहीं रख सकदी मैं ना उस बंदे रखा दे मैं ना कुछ ओ बंदे ओ औरत फोन रख सकती है जेदा गाल वाला काम धंधे ते दम्मी जावे ते शामी आवे मैं किवे रख सकदी हां कदस मैं जलील हो जाना इके सड़क ते ही जाना इके ही जाना इके ही जाना इके ही जाना तू मर्जी दी वेंदी है और ऊपर दा दा चक्कर हो जांदे ते मिलो कांदा है भई पागल होयो है मैं ते एडी आप तंग ते जलील इस बंदे तो ही पईयां ते मैं मेरा अंदो ही बुझिया पिया है जिमे एक बंदे नु आगे छल्ली नु पावे ते बुझ जांदी है ना मेरा अंदो ही बुझिया पिया है ओ काम ते जांदा ही नहीं मैनू आज इथु बुखार है इथु हाथ ला आज मैनू इथु हाथ ला ओ ए दिया ता नब्जा ही आए वेले तेज होइयां रांदियां हौली बोलला किदाई मैं आप आमा शेर उस तो एडी तंग आ ना काम ते बंदा जांदा ही नहीं ना पता नहीं की ए हाय वेले आंदा है बते हाय जदों कोई उतु आ गया ना ते तमाशा बन जावना साडा हाय वेले यो गल करदा है मैं हाय मुकद्दस मैंने प्यार के मुकद्दस मेरा दिल लांदा तू मेरे सामने आवे बैठी है मैं और यक्की काट छड्डा मैं उन दा दिल लांदा सामने बैठी रहे मैं तो बहुत तंग ते जलील ला मैं मुड़ बंदी उससे सामने मैं मजबूरी है की करा इदु कमान दी जो आवाज आंदी है कमान दी चुके दी आवाज मैं कोई गिद्दा मिद्दा वदे ओ मैं नो कमान दी चो आवाज आंदी है अल्लाह दे बंदे फोन कीता गल मो से नु आ के आईया गायब मी ਕਾਇਦ ਧਿਆਨ ਤੇ ਤੇ ਉਹਨੂੰ ਮੈਂ ਮਸੇ ਦਾ ਨਾਲ ਕਟਿਆ ਮੈਂ ਕਿ ਮੈਂ ਜਾਵਾਂ ਮਾਂ ਨੂੰ ਹੁਣ ਮੇਰੀ ਗੱਲ ਦੀ ਸਮਝ ਕਾਹੀ ਆਉਂਦੀ ਵੇ ਮੈਂ ਮੋਬਾਈਲ ਕੋਈ ਨਹੀਂ ਰੱਖਦਾ ਮੈਂ ਗੱਲ ਚਾਹਦੀ ਪਈ ਆ ਅੰਮੀ ਜੀ ਆ ਕੋਣ ਹੈ ਤੇ ਤੁਹਾਡੇ ਨਾਲ ਕਿਉਂ ਬੈਠਾ ਹੈ ਮੈਨੂੰ ਉਹਨਾਂ ਨਾਲ ਸੁਣਿਆ ਤਾਂ ਮੈਂ ਅੱਬੂ ਕੋਲ ਲੱਗਣਾ ਐਡੇ ਆ ਖਾ ਗੰਦੇ ਪਿਓ ਦਾ ਗੰਦਾ ਪੋਤ ਹੈ ਮੈਂ ਪੋਤ ਹੈ ਬਾਈ ਪਈ ਦੇ ਮੂੰਹ ਸੈਨੂੰ ਪੈਸੇ ਦੇਸੀ ਹਾਂ ਅੱਬੂ ਕੋਈ ਦਿੰਦਾ ਪੈਸੇ ਇਹ ਪੈਸੇ ਦੇਸੀ ਪੈਸੇ ਹਾਂ 10 ਰੁਪਏ ਕੋਈ ਨਾ ਨਾ ਵੱਡਾ ਨੋਟ ਚ ਦੇ 50 ਚ ਦੇ ਕਿਤਨੇ ਨੂੰ ਹਲਾ ਸਾਰੇ ਦੇ ਚੋਗਾ 1000 ਰੁਪਏ ਹਲਾ ਸਾਰੇ ਨਾ ਲਾਵੀ ਵਿੱਚੋਂ ਦੂਏ ਬਾਕੀ ਮੈਂ ਦੇ ਵੀ ਬਣਾ ਕੇ ਤੇ ਇੱਕ ਗੱਲ ਏ ਅਗਰ ਰੋਜ਼ ਪੈਸੇ ਖਾਵਾਂ ਨਹੀਂ ਨਾ ਸ਼ਾਏ ਅੱਬੂ ਨੂੰ ਨਹੀਂ ਦੱਸਿਆ ਠੀਕ ਹੈ ਜਾਂ ਖੇਡ ਮੈਂ ਦੀ ਪਈ ਹੋਏ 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 ਤਰਾ ਹੀ ਨਿਕਲ ਗਿਆ ਮੇਰਾ ਤਾਂ ड्रामे चो ओदा फोन फदी गया ओ मेरा गावे की है मैं किथे लुका के रखा फोन एक सर फोन फदी जांदे कदी नसे कदी नहीं है फदी जांदे फोन जब दी फदी ने बेवकूफ हो तो नहीं चोरी दे फोन रख दिया
ਮੈਂ ਤੈਨੂੰ ਵਾਦਾ ਕਰਦੀ ਚੋਰੀ ਦੇ ਯਾਰ ਰੱਖ ਲੈਂਦੀਆਂ ਚੋਰੀ ਦੇ ਫੋਨ ਨਹੀਂ ਰੱਖ ਸਕਦੀ ਚੋਰੀ ਦੇ ਯਾਰ ਵੀ ਤਾਂ ਫਦੀ ਜਾਂਦੇ ਨੇ ਉਹ ਕਿ ਸਾਰੀ ਜ਼ਿੰਦਗੀ ਰਾਂਦੇ ਨੇ ਪਰ ਅੱਲਾ ਨਾ ਕਰੇ ਮੈਨੂੰ ਨਾ ਡਰਾਈ ਹੋ ਜੀ ਗੱਲਾਂ ਚੋਰੀ ਦੇ ਯਾਰ ਕਮਾਂ ਦੇ ਫਦੀ ਜਾਵਣ ਤਾਂ ਮੁੱਢ ਵੀ ਇੱਜ਼ਤ ਪੂਰੇ ਇਲਾਕੇ ਕਾਇ ਨੂੰ ਰਾਂਦੇ ਹੋ ਮੈਂ ਡਰਾ ਤਨਾ ਮਜ਼ਾਕ ਕਰਦਾ ਪਿਆ ਉਹ ਅੱਗੇ ਮੌਲਵੀ ਏ ਅੱਗੇ ਮੈਨੂੰ ਆਏ ਵੇਲੇ ਇਸਲਾਮ ਦੀਆਂ ਗੱਲਾਂ ਸਮਝਾਇੰਦਾ ਰਾਂਦਾ ਏ ਅੱਲਾ ਜਿਵੇਂ ਮੈਂ ਤਾਂ ਇਸਲਾਮ ਤੋਂ ਬਾਹਰ ਆ ਮੈਂ ਮੁਸਲਮਾਨ ਹੀ ਕਾਇ ਨਹੀਂ ਅੱਲਾ ਮੇਰੀ ਗੱਲ ਤਾਂ ਸੁਣ ਉਹਨਾਂ ਛੁਹਾਰ ਨੂੰ ਕੋ ਸਮਝਾਵੀ ਸਮਝੂਵੀ ਉਹ ਵੀ ਨਾ ਗੜਾ ਬੰਨੀ ਖਲੋਤਾ ਹੋਵੇ ਅੱਛਾ ਠੀਕ ਹੈ ਉਹ ਨੂੰ ਰੱਖ ਦਿਓ ਨਹੀਂ ਹਾਂ ਮੈਨੂੰ ਸਾਰਾ ਦੇਣਾ ਮੈਂ ਲੂਸੀ ਵਾਂਗ ਨਾ ਇਦੋਂ ਐਂ ਤੇ ਇਦੋਂ ਐਂ ਭਜਾਈ ਰੱਖਦਾ ਰੋਜ਼ ਤਾਂ ਤੇ ਮਿਲੇ ਅੰਬੀਆਂ ਕਮਾਂ ਦੇ ਚੋ ਕਿੱਥੇ ਮਿਲਣਾ ਤੇ ਕਮਾਂ ਦੇ ਚ ਸਾਡੇ ਤਾਂ ਜੱਟਾਂ ਦਾ ਮੋੜੀ ਹੋ ਕਮਾਂ ਦੀ ਹੈ ਹੋਰ ਕਿਹੜੇ ਜਗ੍ਹਾ ਅੱਛਾ ਆ ਚਲੀਏ ਮੋਏ ਆ ਗੰਨਾ ਬਾਂਦੇ ਮੈਨੂੰ ਬਾਜਿਆ ਕਦੀ ਨਾ ਸਾਈਆਂ ਕਮਾਂ ਦਾ ਲੈ ਆਈ ਸੰਭੂ ਮਰਨਾ ਅੱਗਾ ਬਾਜਿਆ ਮੋਸਨ ਵੇਖ ਲਾ ਅੱਜ ਵੀ ਸਕੂਲੋਂ ਤੇ ਛੁੱਟੀ ਹੋ ਗਈ ਹੈ ਅੱਛਾ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਦੁਪੱਟਾ ਸਿਰ ਤੇ ਕਰ ਮੇਰਾ ਪੁੱਤ ਕੀ ਹਾਲ ਹੈ ਠੀਕ ਠਾਕ ਆ ਬਾਬੋ ਐਦੋ ਆ ਜਾ ਐਦੋ ਮੋਸਨ ਕੀ ਹਾਲ ਹੈ ਠੀਕ ਠੀਕ ਹੈ ਐਦੋ ਆ ਐਦੋ ਅੱਛਾ ਉਦੋਂ ਆ ਜਾਣਾ ਮੇਰਾ ਪੁੱਤ ਰੋ ਓਏ ਹੋਏ ਹੋਏ ਤੂੰ ਬੰਦਾ ਆ ਦਾ ਟੁਰ ਟੁਰ ਕੇ ਥੱਕ ਪਿਆ ਕੀ ਕਰੀਏ ਆ ਕਿਸੇ ਦੀ ਭੈਣ ਤੇ ਜੇ ਆ ਨਾ ਮੋਬੇ ਤੇ ਇੱਥੇ ਨਾ ਕਾਈ ਸਾਨੂੰ ਬਿਜਲੀ ਦਾ ਬਿੱਲ ਲਈ ਨਾ ਕੋਈ ਕਿਰਾਇਆ ਹੀ ਮੋਜੀ ਹੋ ਭਾਈ ਕਿਰਾਇਆ ਦੇ ਮਕਾਨ ਦਾ ਕਿਰਾਇਆ ਦਿੱਤੇ ਤੋਂ ਦਿਪਦਾ ਨਾ ਆਈ ਇਸ ਵਜ੍ਹਾ ਤੋਂ ਆ ਕਿਸੇ ਦੀ ਬਾਗ ਤੇ ਮੋਜੀ ਹੋ ਜਿਹੜਾ ਕਿਰਾਇਆ ਮੈਂ ਮੇਰੇ ਜੀਮ ਦਾ ਨਾ ਮੈਂ ਤੁਹਾਨੂੰ ਕੀ ਦੱਸਾਂ ਤੁਸੀਂ ਤਾਂ ਮੌਜ ਇਮਾਨ ਨਾਲ ਇਹ ਮੈਂ ਤਾਂ ਆਪ ਮਿਹਨਤ ਕੁਦਾਰੀ ਡੁੱਬੇ ਨਾ ਇੱਥੇ ਨਾ ਕੋਈ ਬਿਜਲੀ ਦਾ ਬਿੱਲ ਹੋਵੇ ਨਾ ਕੋਈ ਕਿਰਾਇਆ ਹੋਵੇ ਕੋਈ ਸ਼ਾਇ ਵੀ ਨਾ ਹੋਵੇ ਤੇ ਹੋਰ ਸੁਣਾਓ ਤੇ ਮੈਂ ਸੁਣਿਆ ਆਈ ਮੇਰੇ ਪੁੱਤ ਦੀ ਤਬੀਅਤ ਕੋਈ ਖਰਾਬ ਆਈ ਤੇ ਮੈਂ ਤਾਂ ਉਹਦੀ ਵਾਸਤੇ ਆਇਆ ਤੇ ਕਿਤੇ ਗਿਆ ਮੁੜ ਵਧਾ ਬਾਹਰ ਗਿਆ ਹੋਇਆ ਕੰਮ ਢੂਡੇ ਹਲਾ ਤੇ ਉਹਦਾ ਤਾਂ ਬੁਖਾਰ ਰੋਜ਼ ਕਦੀ ਲੈ ਜਾਂਦਾ ਕਦੀ ਹੋ ਜਾਂਦਾ ਵਾ ਡਾਕਟਰ ਨੂੰ ਵੀ ਖਾਈਂਦਾ ਨਹੀਂ ਪਿਆ ਟਾਈਫਾਈਡ ਹੋਣਾ ਨੇ ਜਿਹੜਾ ਕਦੀ ਲੈ ਜਾਂਦਾ ਅੱਲਾ ਮਾਫ ਕਰੇ ਟਾਈਫਾਈ ਕਿਦੂ ਹੋ ਲੰਮਾ ਹੁੰਦਾ ਤਾਂ ਕਦੀ ਲੈ ਜਾਂਦਾ ਕਦੀ ਹੋ ਜਾਂਦਾ ਤਮੋ ਚੰਗੇ ਡਾਕਟਰ ਨੂੰ ਤੇਰਾ ਪੋਤਾ ਹੀ ਵਿਖਾਵੇ ਕਾ ਸਾਨੂੰ ਨਾਲ ਅਜ਼ਾ ਵੇਲੇ ਦਿੱਤੇ ਹੋ ਇਸ ਕੰਮ ਤੇ ਜਾਂਦਾ ਕੋਈ ਨਹੀਂ ਆਏ ਹੋ ਇਹਨਾਂ ਦੀ ਮਾਂ ਜਨੂੰ ਪੱਠੇ ਛੱਠੇ ਮੈਂ ਗਤੈਨੀ ਆ ਲਿਆ ਕੇ ਤੇ ਉਹ ਸਾਨੂੰ ਅੱਧਾ ਕਿਲੋ ਦੁੱਧ ਦਾ ਸ਼ਾਮੀ ਦੇ ਛੜਿੰਦੇ ਨੇ ਇਹ ਵੀ ਭਾਈਆ ਮੁਫਤ ਦਾ ਸਰਦਾ ਪਿਆਈ ਨੇ ਮੋਛਣ ਲਈ ਤੇਰਾ ਕੀ ਹਾਲ ਹੈ ਠੀਕ ਤੁਹਾਡਾ ਤੇ ਭਾਈ ਮੁਫਤ ਦਾ ਸਰਦਾ ਪਿਆ ਆਏ ਦੁੱਧ ਵੀ ਮੁਫਤ ਦਾ ਹਰ ਸ਼ਾਇ ਮੁਫਤ ਦੀ ਇਸ ਗੱਲੋਂ ਮੇਰੇ ਪੁੱਤਰ ਦਿੱਤੇ ਦਾ ਭਾਈ ਸਾਰੇ ਆਇਆ ਆਪਣੀ ਹੈ ਕਾਈ ਨਾ ਅੱਧਾ ਕਿਲੋ ਦੁੱਧ ਦਿੱਤਾ ਉਹ ਤਾਂ ਪਿਓ ਆ ਕੀ ਬਕਵਾਸ ਆਏ ਵੇਲੇ ਕਰਦਾ ਲੱਕੜੀ ਚੁਗਣ ਜਾਵੀ ਤੇ ਕੁੱਕੀ ਕੇ ਪੁੱਛਿਆ ਚੁਗਾਈ ਬਾਹਰ ਆਉਂਦੇ ਛੁੱਟੀ ਕੀਤੀ ਵੇਲੇ ਫੀਸ ਉਹਦੇ ਜਮਾ ਹੋਈ ਖਲੋਤੀ ਹੈ ਮਹੀਨੇ ਡੇਢ ਦੀ ਉਹ ਦਿੱਤੀ ਕਾਈ ਨੇ ਉਹ ਕਿਉਂ ਛੁੱਟੀ ਕੀਤੀ ਹੈ ਆਇਓ ਜਾਵਾਂ ਤੇ ਗੁੱਸਾ ਛੋਟੇ ਮਾਦਨ ਤੇ ਪੰਜਾਬ ਰੱਖ ਦੇ ਹਾਏ ਫੀਸ ਇਹਨੂੰ ਦਿਓ ਤੇ ਸਕੂਲ ਗੱਲਿਆ ਕਰ ਹਾਂ ਨਾ ਕੋਈ ਜਾਵੇ ਨਾ ਨਾ ਕੁਝ ਆਵੇ ਨਾ ਭੁੱਕੇ ਲੱਗ ਜਾਂਦਾ ਕੋਈ ਨਹੀਂ ਹੁਣ ਮੇਰੇ ਪੁੱਤ ਜੇ ਲੱਕੜੀ ਦੇ ਨਾਲ ਚੰਗੀਆਂ ਬਲੀਆਂ ਸਵਾਣੀਆਂ ਲੱਕੜੀ ਚੁਗਦੀਆਂ ਨਹੀਂ ਕੋਈ ਨਹੀਂ ਏਡਾ ਰੋਲਾ ਜੇ ਇਹ ਗੱਲ ਕੀਤੀ ਹੈ ਚਤਾ ਤੇ ਮੈਂ ਤੇਰਾ ਪਿਓ ਹਾਂ ਮੈਂ ਕੋਈ ਤੇਰਾ ਹੈ ਤਾਂ ਕੋਈ ਨਾ ਬਗੈਰ ਹਾਂ ਬਈ ਜਿਹਨੂੰ ਕੋਈ ਤੇਰੀ ਬਿਜ਼ਤੀ ਮਹਿਸੂਸ ਹੁੰਦੀ ਪਈ ਬਈ ਲੱਕੜੀ ਉਸ ਅਗਾ ਚੁਗਣ ਜਾਵੀਏ ਤੇ ਦੂਆ ਮੇਰਾ ਪਰ ਮੈਂ ਦਿੱਤਾ ਆਵੇ ਤੇ ਮੁੜ ਉਸਨੂੰ ਆਖੀ ਬੇ ਅੱਬਾ ਆਇਆ ਹੀ ਹੈ ਤੇਰਾ ਪਤਾ ਕਰ ਤੁਸੀਂ ਐਡੇ ਵਾਢੇ ਤਾਂ ਉਹ ਕੋਈ ਨਾ ਸ਼ਾਮੀ ਮੋਹ ਆ ਜਵਿਆ ਤੇ ਸ਼ਾਮੀ ਆ ਕੇ ਉਹਦਾ ਹਾਲ ਵੈਲਾ ਪੁੱਛ ਲਵਿਆ ਮੇਰਾ ਪੁੱਤ ਜਿੰਦਾ ਮੇਰੇ ਕੋਲ ਇਤਨਾ ਮੈਂ ਇਹ ਦੱਸ ਮੱਸੇ ਟੋਰ ਕੇ ਹੁਣ ਇੱਥੋਂ ਆਇਆ ਤੇ ਮੱਸੇ ਟੋਰ ਕੇ ਹੁਣ ਜਾਵਣਾ ਚਲੋ ਸਹੀ ਹੈ ਹਾਂ ਹੁਣ ਚਾਹ ਪਾਣੀ ਨਾ ਪੀਂਦਾ ਨਹੀਂ ਮੇਰਾ ਪੁੱਤ ਕਾਹ ਨਹੀਂ ਲੋੜ ਚਾਹ ਪਾਣੀ ਦੀ ਚਲੋ ਅੱਲਾ ਤੁਹਾਡੀ ਜ਼ਿੰਦਗੀ ਕਰੇ ਤੇ ਅੱਲਾ ਦਿੱਤੇ ਦੀ ਜ਼ਿੰਦਗੀ ਕਰੇ ਉਹਨੂੰ ਮੋੜ ਮੋੜ ਆਖੀ ਬੇ ਪਿਓ ਤੈਨੂੰ ਬਹੁਤ ਯਾਦ ਕਰਿੰਦਾ ਹੈ ਉਹਨੂੰ ਕੋਈ ਤੂੰ ਵੀ ਸਮਝਾ ਬਈ ਕੰਮ ਧੰਦਾ ਕਰੇ ਇਹ ਤਾਂ ਨਹੀਂ ਕਿ ਮੈਂ ਲੋਕਾਂ ਕੋਲ ਜਾ ਕੇ ਮੰਗਾ ਪੀਣਾ ਹੁੰਦਾ ਤੇ ਗਾਲ ਚਲਾਉਣਾ ਉਹ ਤੇ ਕਹਿੰਦਾ ਦਿਲ ਨਹੀਂ ਇਹਦਾ ਕੰਮ ਕਰਨ ਵਾਸਤੇ ਉਹ ਹੋਸੀ ਉਹਦੀ ਤਬੀਅਤ ਖਰਾਬ ਬਸ ਉਹ ਪਿਓ ਦਮੀ ਆ ਜਾ ਸਨ ਮੋੜੋ
पैसे नी तेन देंदा पैसे लैवे आंदे नी ना तो मुंह बंद रखी आप मुंह चो निकल गई ना गलती नाल ही लत बां बन छड़ी बहुत कड़ी बेफजूल आज वेले जरा ना मुंह ही अड्डी रखदा आ जा मैं चली उठ चल हिले आई ना हया तिया मेरे पोतर दिया किया आया बू खरिया ते ठीक ठाक ते आज पढ़न कोनु गया नहीं नहीं गया के मेरी तबीयत खराब है मैं तो नहीं गविंदा अब मेरी तबीयत सुनाओ मेरी तबीयत ता ठीक रा सी तू स्कूल छुट्टी ना करे सता नहीं तो मेरी तबीयत कोई प्यो दी डेली तबीयत खराब होंदी है प्यो नु भी हाय वेले ठड्डा बुखार होंदा है पोते नु भी ठड्डा बुखार होंदा है एक माया बच्ची वदिया सुकया वास्ते तंजिल टेंशन नहीं काई ने मैं तो टैब भूख तू गन्ने चुपदी बैठी ए हाज में तू चुपेंदी बैठी हाज में तू ए साडे के बहाना ना लाया कर भाई मैं भूख तू चुपेनी भाई हर चीज राजे किसी शहर की थोड़ नहीं फ्रिज जड़ी वो भरी पई है फरूटा नाल वो तो तेरा रंग ही दसेंदा पा भाई मैं तेरे भूख कदी नहीं दीती मैं जान बोझ के नहीं कर दी पई जी इस गल किसी को इंसाफ करा ले। ਆਉਣ ਵਾਲੇ ਟਾਈਮ ਸਾਡੇ ਹੀ ਸੁੱਖ ਹੋਣਾ ਨਾ ਇਹ ਸਾਡੇ ਕੰਨ ਕਮਾ ਕੇ ਲਿਆ ਸੀ ਕੋਈ ਨੌਕਰੀ ਦੀ ਸਰਕਾਰੀ ਲੱਗ ਵੈ ਸੀ ਸਾਡਾ ਹੱਕ ਬਣਦਾ ਇਹਦਾ ਮੁਸਤਕਬਲ ਬਣਾਉਣਾ ਇਹ ਸਾਡੀ ਜ਼ਿੰਮੇਵਾਰੀ ਹੈ ਕੰਮ ਲੱਭ ਗਿਆ ਏ ਸ਼ੁਕਰ ਅਲਹਮਦੁਲਿਲਾ ਅੱਜ ਤਾਂ ਮੈਂ ਦਾ ਇੱਕ ਰੁਪਈਆ ਮਸੀਹ ਦੇ ਦਿਆ ਕੋਈ ਤੇ ਕਾਪ ਤਾਪ ਤੇ ਕੋਈ ਨੂੰ ਨਾ ਅੱਲਾ ਦਾ ਸ਼ੁਕਰ ਹੈ ਮੈਂ ਠੀਕ ਹਾਂ ਮੈਂ ਕਦੀ ਬਹਾਨਾ ਹੀ ਲਾਇਆ ਮੁਕੱਦਸ ਅੱਬਾ ਆਇਆ ਹੀ ਆ ਅੱਛਾ ਤੇਰਾ ਪਿਓ ਸਾਹਿਬ ਜੀ ਉਹ ਮੈਂ ਤਾਂ ਚਾਹ ਪਾਣੀ ਕੋਈ ਨਹੀਂ ਪਿਵਾਇਆ ਤੇ ਆ ਨਾ ਪਿਆਈ ਬਈ ਦਿੱਤੇ ਨੂੰ ਆਖੀ ਬਈ ਉਹ ਦੱਸੀ ਤੇ ਉਹ ਪਿਆਂਦਾ ਹੀ ਕਿਸੇ ਵੇ ਟਾਈਮ ਕੱਢ ਕੇ ਮੈਨੂੰ ਮਿਲ ਵੀ ਜਾਵੇ ਆਈ ਮੁੜ ਕਾਲਾ ਕੁੰਨਾ ਚ ਆ ਗਿਆ ਬਦਨਾਮ ਦਮੋ ਸਮਾਈ ਆਉਂਦੀ ਹੋਈਆਂ ਤੇ ਵਾ ਚਾਹ ਦਾ ਕੱਪ ਤੂੰ ਬਿਨ ਬਣਾ ਦੇਵਣਾ ਹੰਜ ਨਾ ਕਰਨਾ ਆਖਿਆ ਉਸ ਨਹੀਂ ਪੀਤੀ ਮੈਂ ਲਕਈ ਚੌਕ ਕੇ ਉਸ ਲਾਇਮ ਨਹੀਂ ਅੱਜ ਹਾਂ ਕੋਈ ਨਾ ਮੈਂ ਕਿਹਾ ਤੂੰ ਬੋ ਮੈਂ ਲਾਇਮ ਨਹੀਂ ਉਸ ਮੋ ਆਖਿਆ ਮੈਂ ਕੋਈ ਨਹੀਂ ਪੀਵਾਂ ਅਲਾ ਤੇਰੀ ਰੋਟੀ ਪੱਕੀ ਪਈ ਹੈ अच्छा रोटी था ही मैं ता ना लिया नहीं नहीं इथे तू की करनी आ गा चल उथे खवावा रोटी ते हाथ शो दो चल ठीक आ जा बस पियो आया खलोते कोई चगा ओने काय के जिवे दादे कोल मारदा पिया हो ना लकड़ियां वाली गाल तो बाला ने मुंह च गल्ला निकल जानी गलती नाल ही गाल ना पिया कई मुझ जे ओ 100 रुपया तें देंदा है ना ओ कोई नु डीमा अगे मैं गाल कहन लगो मब्बू ने के मुंह में चोप कर अम्मी जी ओन जटा मदिया चुगन जा मन्नु ले जाऊ मेरे को पछि कोन सोए के अल्लाह ठीक है ला दे सा पियो को ना भौकी बहु गोल लो गया पियो वर्गा लालची लकई चुगन जावी है पानी भी अम्मी ना रखना अल्लाह मैं उदाई जान दी पई ते अब ए फजूल पियो को कल्ला ना बैठा का तू चगला मारदा ठीक है अम्मी नहीं बांधा अम्मी मैं तो कावड़ गई पता नहीं कदा इस गाय गंदूस कुंजी मैं आ पता नहीं आम शेर कोई नहीं रबता हो सही फोन लै ला जे ओ मेरे ते कब हो तो पीता होना वह वखरा की करा कि रबता वो करा छोड़ा चक्कर ला ला के थका खलोता मैं असी भी भाई अन्ना भाई कमाल आए शादी कर लेनी है या तो मैं शादी तू पहले यार बना भी मैं शादी तू पिछे यार बना लेनी है मैं उन नशो दे अंतर सही दिया रानी है मोसेन मोसेन खले मोसेन हाँ जी अम्मी और अम्मी ना और अम्मी निक्का सोना काका हाँ जी अब तो ये वाक्य काम ते घर सो और जितने लकड़ी चुक गए हैं और जैसे बंदे ते मजाय पया दिखता है पता ही ना होता ਇੰਦੇ ਮੇਰਾ ਜਾਨ ਕਾ ਇਹਨੂੰ ਸੱਟ ਉਦੇ ਅੰਮੀ ਗਾ ਤੁਹਾਡੀ ਸੁੰਡਾ ਪਿਆ ਉਹਦੇ ਆ ਦੋ ਅੱਬੂ ਤੇਰਾ ਵਗ ਗਿਆ ਹੈ ਭਈ ਸਲਾਵੇ ਨਹੀਂ ਸੌਜ ਪਈਆ ਹਾਂ ਅੱਛਾ ਗਾਲ ਸੋ ਹੁਣ ਮੈਂ ਵੀ ਆਖਿਆ ਵੀ ਮੋਸੇ ਨੂੰ ਨਾ ਵੱਡੀ ਗੱਡੀ ਲਿਆ ਦੇਵੀਆਂ ਜੇ ਬਾਲ ਜੇ ਨਾ ਖੇਡ ਦੇਣੋ ਸਕਿਆ ਮੈਂ ਫੈਸਲਾ ਬਾਦ ਨੂੰ ਲਿਆ ਦੇਸਾਂ ਹਾਂ ਮੈਂ ਗਾਲ ਸੋ ਇੱਦੇ ਪੱਕੀ ਤੇ ਜਾ
ਆ ਮੰਜੀ ਜਿੱਥੇ ਲੱਗੀ ਹੋਈ ਹੈ ਉੱਥੇ ਵੇਖਿਆ ਜੋ ਇੱਦਾਂ ਦੇ ਫੇਰੇ ਲੈਂਦਾ ਵਦਾ ਨਾ ਉਹ ਬੰਦਾ ਅਤੇ ਉਹਦੇ ਕੋਲ ਪੁੱਛਿਆ ਵੀ ਅੰਮੀ ਪਿਆ ਨਹੀਂ ਮੈਂ ਕਿੱਥੇ ਆਵਾਂ ਜਾਂ ਤੂੰ ਮੈਨੂੰ ਮਿਲਿਆ ਕਿੱਥੇ ਆਵੇ ਮੈਨੂੰ ਦੱਸ ਜਾਂ ਜਗ੍ਹਾ ਉਹਦੇ ਕੋਲ ਪੁੱਛ ਕੇ ਤੇ ਉਹ ਆਵਾਂਗੀ ਆ ਕਰੀ ਠੀਕ ਹੈ ਆ ਜਾ ਮੈਂ ਸ਼ੇਰ ਮੇਰੇ ਜੋ ਹੈ ਨਾ ਚੰਗੀ ਅੱਛਲ ਛਾਂਡ ਕਰਨੀ ਉਸੋ ਦਿਨ ਮੈਂ ਬੜਾ ਜ਼ਾਬਤ ਚ ਆਵੇ ਹੋਇਆ ਅਤੇ ਗਾਲ ਵਾਲਾ ਮੇਰਾ ਜੋ ਹੈ 12 ਵਜੇ ਉਹਦਾ ਕੰਮ ਸ਼ੁਰੂ ਹੁੰਦਾ 12 ਵਜੇ ਇੱਥੋਂ ਗਿਆ ਇਹ ਭਲਾ ਕਿਹੜੇ ਧੰਦੇ ਜਿਵੇਂ 12 ਵਜੇ ਆਉਂਦੇ ਨੇ ਕੋਈ ਐਸੀ ਤਰਕੀਬ ਲਾ ਮੁਕੱਦਸ ਭਾਈ ਇੱਕ ਲਾਮ ਰਵੇ ਇੱਕ ਲਾਮ ਤੂੰ ਉਂਝ ਹੀ ਚੁੱਕਾ ਛਡਾਵਾਂ ਪਰ ਮਜਬੂਰੀ ਇਹ ਹੈ ਵੀ ਆਏ ਪੋਤੇ ਨੂੰ ਕਿਹੜੇ ਗੱਤਾਂ ਚਲੋ ਜਿੱਤਾਂ ਦਾ ਮਾਲ ਖਵਾਈਂਦਾ ਹੈ ਉੱਤਾਂ ਤਾਂ ਤਾਂ ਹਾਂ ਨਾ ਚੌਵੀ ਘੰਟੇ ਵਿਰਾਮ ਮੇਰਾ ਜਿਹੜਾ ਨਾ ਉਹ ਮਿਹਨਤ ਚ ਲੱਗਾ ਰਹਾ ਹਾਂ ਦਿੱਤੇ ਆ ਕੀ ਹਾਲ ਹੈ ਇਹ ਗੱਲ ਮੈਨੂੰ ਬੜੀ ਚੰਗੀ ਲੱਗਦੀ ਬੰਦਾ ਆਪਣੀ ਮਿਹਨਤ ਚ ਮਸਰੂਫ ਰਹੇ ਬਸ ਮੁੜ ਕੰਮ ਦੰਦਾ ਤਾਂ ਮੁੜ ਵਿੱਚ ਹੀ ਹੁੰਦਾ ਹੈ ਤੇ ਕਰਨਾ ਇਹ ਕਰਨਾ ਜੀ ਬਾਈ ਜੀ ਖਾਵਣਾ ਚੰਗੀ ਗੱਲ ਹੈ ਸੁਣਾ ਹਾਂ ਹੋਰ ਸੁਣਾ ਕਹਿਰ ਕਰੀ ਠੀਕ ਠਾਕ ਬਿਲਕੁਲ ਸ਼ੁਕਰ ਤੂੰ ਸੁਣਾ ਕਦੀ ਚੱਕਰ ਨਾ ਮਾਰਿਆ ਚੱਕਰ ਯਾਰ ਕੀ ਇਹ ਤੋਂ ਟਾਈਮ ਹੀ ਕੋਈ ਲੱਗਦਾ ਟਾਈਮ ਕੱਢਣਾ ਪਾਉਂਦਾ ਕਿਸੇ ਲੱਗਦੇ ਨੂੰ ਮਿਲਣ ਹੋਵੇ ਰੱਬ ਤੂੰ ਆ ਗਿਆ ਇੱਕ ਗੱਲ ਕਰਨੀ ਆਈ ਤੇਰੇ ਨਾਲ ਇੱਕ ਗੱਲ ਕਰਨੀ ਆਈ ਦੋ ਕਾਰ ਹਸਨਾ ਜਿੱਥੇ ਗੱਲ ਇਹ ਹੈ ਹਾਂ ਕਿ ਇੱਕ ਨਾ ਮੈਂ ਬਿਲਾਣੀ ਬਣਾਈ ਹੋਈ ਹੈ ਬਿਲਾਣੀ ਬਣਾਈ ਹੋਈ ਹਾਂ ਤੇ ਉਹ ਹੈ ਸ਼ਾਦੀਸ਼ੁਦਾ ਅੱਛਾ ਬਾਹਰ ਬੱਚੇ ਵੀ ਉਸਤੇ ਹੈ ਨਾ ਤੇ ਉਹਦੇ ਕੋਲ ਮੋਬਾਈਲ ਕੋਈ ਨਹੀਂ ਤਕਰੀਬਨ ਆ ਚੌਥੀ ਦੀਵਾਰ ਹੈ ਮੋਬਾਈਲ ਮੈਂ ਲੈ ਕੇ ਜਿਹੜਾ ਦਿੱਤਾ ਇਹਨੂੰ ਫਰੀ ਗਿਆ ਹੋਇਆ ਤੇ ਕੋਈ ਐਸਾ ਬੰਦਾ ਹੈ ਉਸ ਤੱਕ ਮੇਰਾ ਸੁਨੇਹਾ ਬੜਾ ਛੱਡੇ ਜਿਤਨੇ ਪੈਸੇ ਵਾਕ ਸੀ ਨਾ ਉਹਨ ਮੈਂ ਦੇਸਾਂ ਕੋਈ 2-4 ਹਜ਼ਾਰ ਤੱਕ ਤਾਂ ਮੈਂ ਦੇ ਦੇਸਾਂ ਹਸਨੈਨ ਤੂੰ ਇਹ ਕੀ ਆਦਾ ਪਿਆ ਹੁਣ ਤੂੰ ਵਿਹਲੀ ਬੰਦਾ ਤਾਂ ਵਿਹਲੀ ਬਣਾ ਕੇ ਤੈਨੂੰ ਦੱਸਦਾ ਪਿਆ ਹੋਰ ਤੈਨੂੰ ਕੀ ਮੈਂ ਹੁੰਦਾ ਹੈ ਕੋਈ ਬੰਦੇ ਦੇ ਜ਼ਿਹਨ 'ਚ ਐਸਾ ਬੰਦਾ ਹਸਨੈਨ ਤੂੰ ਮੈਨੂੰ ਬੇਗੈਰਤ ਸਮਝ ਲਿਆ ਤੇਰਾ ਕੀ ਮਕਸਦ ਹੈ ਮੈਂ ਆਖਣ ਦਾ ਮੈਂ ਪੈਸੇ ਦੇਸਾਂ ਤੂੰ ਮੈਨੂੰ ਲਾਲਚ ਦੇਣਾ ਚਾਹਨਾ ਉਹ ਯਾਰ ਮੈਂ ਤੇਰੀ ਗੱਲ ਹੀ ਨਹੀਂ ਕਿਤੇ ਮੋਹ ਜਾ ਕੇ ਆ ਕਿ ਸ਼ਾਇਦ ਕੋਈ ਤੇਰੇ ਕੋਲ ਬੰਦਾ ਐਸਾ ਹੋਵੇ ਯਾਰ ਮੈਂ ਦਲਾਲ ਪੁਣਿਆ ਵਾਲਾ ਕੰਮ ਕਰਿੰਦਾ ਰਹਾ ਨਾ ਜਿਹੜੇ ਮੈਂ ਬੰਦੇ ਰੱਖੇ ਹੋਏ ਤੇਰੇ ਆਖਣ ਦਾ ਕੀ ਮਕਸਦ ਹੈ ਮੈਂ ਨਾ ਸੁਣਿਆ ਨਾ ਅੱਛੀ ਤਰ੍ਹਾਂ ਇਸ ਗੱਲ ਦੀ ਸਮਝ ਆ ਗਈ ਮੈਂ ਤਾਂ ਯਾਰ ਬੜਾ ਤਾਂ ਨੇਕ ਸਮਝਾਂਦਾ ਉਸ ਲੇਕਿਨ ਅੱਜ ਤੂੰ ਮੇਰੀ ਅੱਖੀ ਖੋਲ ਛੋੜੀਆਂ ਕਿ ਵਾਕਈ ਤੂੰ ਠੀਕ ਨਾ ਹੋਈ ਹੈ ਯਾਰ ਤੂੰ ਤਾਂ ਕਾਵੜ ਕਰ ਗਿਆ ਮੈਂ ਕਾਵੜ ਮੈਂ ਨਾ ਕਰਾਂ ਤਾਂ ਹੋਰ ਮੈਂ ਕੀ ਕਰਾਂ ਸੁਣਿਆ ਨੂੰ ਮੈਂ ਤਾਂ ਬਾਈ ਦਾ ਵੇ ਗੱਲ ਕੀਤੀ ਬਾਈ ਦਾ ਵੇ ਇਹ ਗੱਲ ਨਹੀਂ ਹੈ ਇਹ ਜਿਹੜਾ ਤੇਰੇ ਅੰਦਰ ਆਈ ਨਾ ਉਹ ਤੂੰ ਬਾਹਰ ਕੱਢਿਆ ਤੇ ਮੇਰੇ ਵਾਸਤੇ ਇੱਛ ਹੋਇਆ ਸਿਆਣੇ ਆਦੇ ਬੈੜੀ ਸੰਗਤ ਤੂੰ ਬਚੋ ਹੁਣ ਕੋਈ ਏਡੀ ਵੱਡੀ ਗੱਲ ਤਾਂ ਕੋਈ ਏਡੀ ਵੱਡੀ ਇਹ ਗੱਲ ਨਹੀਂ ਤੇਰੇ ਵਾਸਤੇ ਛੋਟੀ ਏ ਤੈਨੂੰ ਤਾਂ ਮੈਂ ਗੱਲ ਦਿੰਦਾ ਕੋਈ ਨਾ ਮੈਂ ਉਹੀ ਤੇਰੇ ਕੋਲ ਪੁੱਛਿਆ ਕੋਈ ਐਸਾ ਬੰਦਾ ਹੋਵੇ ਤੇ ਹਸਨੈਨ ਹੁਣ ਤੂੰ ਗੱਲ 'ਚ ਮਲਣ ਦੀ ਕੋਸ਼ਿਸ਼ ਪੈ ਕਰੇ ਨਾ ਲੇਕਿਨ ਮੈਂ ਤੈਨੂੰ ਕਦੀ ਵੀ ਨਾ ਮਲਣ ਦੇਸਾਂ ਕੁਝ ਹੋਸ਼ ਕਰ ਅੱਜ ਦਾ ਵਕਤ ਬੜਾ ਡਾਢਾ ਸਮਝ ਆਈਏ ਘੇਰਾ ਵਕਤ ਡਾਢਾ ਇਹ ਜਿਹੜਾ ਬੁਰਾ ਕੰਮ ਨਹੀਂ ਹੁੰਦਾ ਇਹਦਾ ਨਤੀਜਾ ਹਮੇਸ਼ਾ ਬੁਰਾ ਹੀ ਆਉਂਦਾ ਤੇ ਚੰਗੇ ਕੰਮ ਦਾ ਨਤੀਜਾ ਹਮੇਸ਼ਾ ਚੰਗਾ ਆਉਂਦਾ ਤੂੰ ਤਾਂ ਪਤਾ ਨਹੀਂ ਉਹ ਪੁਰਾਣੇ ਜ਼ਮਾਨੇ ਦਾ ਬੰਦਾ ਰਹਿ ਗਿਆ ਪੁਰਾਣੇ ਜ਼ਮਾਨੇ ਦਾ ਬੰਦਾ ਅੱਜ ਕੱਲ ਤਾਂ ਇਹ ਕੰਮ ਚੱਲਦਾ ਹੈ ਬੇਸ਼ੱਕ ਚੱਲਦਾ ਪਿਆ ਲੇਕਿਨ ਹਾਲਾਤ ਨੂੰ ਵੇਖ ਕੇ ਨਾ ਅੱਜ ਕੱਲ ਕਾਲਾਂ ਵੀ ਟਰੇਸ ਹੁੰਦੀਆਂ ਸਭ ਕੁਝ ਹੁੰਦਾ ਪਿਆ ਸਾਡ ਮੇਰਾ ਹੱਕ ਬਣਦਾ ਵੇਖ ਤੂੰ ਮੇਰਾ ਸੰਗਤੀ ਹੈ ਫਿਰ ਆ ਮੇਰਾ ਹੱਕ ਬਣਦਾ ਤੈਨੂੰ ਸਮਝਾਵਣਾ ਤੇ ਮੈਂ ਇਸ ਗੱਲ ਦੇ ਬਾਰੇ ਕਦੀ ਮੈਨੂੰ ਦੱਸਣਾ ਵੀ ਨਹੀਂ ਤੂੰ ਕਿ ਮੇਰੀ ਕਿਸ ਨਾਲ ਸਲਾਮ ਦੁਆ ਹੈ ਜਾਂ ਨਹੀਂ ਹੈ ਠੀਕ ਹੈ ਯਾਰ ਜਾ ਤੂੰ ਅੱਗੇ ਮੈਨੂੰ ਉਹਦੀ ਟੈਨਸ਼ਨ ਉੱਤੇ ਮੁੜ ਤੋਂ ਬਾਅਦ ਆਉਂਦੇ ਮੈਂ ਲੱਗ ਗਿਆ ਉਹਦੀ ਜਿਹੜੀ ਟੈਨਸ਼ਨ ਹੈ ਨਾ ਤੈਨ ਇਹ ਇੱਕ ਦਿਹਾੜਾ ਉਹ ਸੀ ਕਿ ਜਿਹੜੇ ਦਿਹਾੜੇ ਹਰ ਚੀਜ਼ ਤੇਰੇ ਸਾਹਮਣੇ ਆ ਸੀ ਨਾ ਤੂੰ ਬਹਿ ਕੇ ਅੱਖ ਸਿੱਖ ਦਿੱਤਾ ਸੱਚ ਆਦਾ ਇਹ ਗੱਲਾਂ ਉਸ ਟਾਈਮ ਯਾਦ ਆਉਂਦੀਆਂ ਲੇਕਿਨ ਉਸ ਟਾਈਮ ਵਕਤ ਨਹੀਂ ਹੁੰਦਾ ਸੁਣੈਨ ਸੋਏ ਬਾਈ ਚੰਗਾ ਬੰਦਾ ਇਹ ਆਮ ਗੱਲ ਹੈ ਇਸ ਗੱਲ ਦੀ ਤੂੰ ਕਾਵੜ ਕੀਤੀ ਕਰਤਾ ਇਹ ਤਾਂ ਅੱਜ ਕੱਲ੍ਹ ਹਰ ਪਾਸੇ ਚੱਲਦਾ ਪਿਆ ਤੈਨੂੰ ਕੋਈ ਹੋਰ ਲੱਭੀ ਨਹੀਂ ਤਾਂ ਵਾਸਤੇ ਤੂੰ ਦੁੱਧ ਦੋਤਾ ਬਣਿਆ ਖਲੁੱਤਾ ਕੋਈ ਬੰਦਾ ਤਾਂ ਲੱਭਾਂ ਜਾ ਕੇ ਚਲੋ ਇਹਦੇ ਕੋਲ ਨਾ ਕਿਸੇ ਕੋਲ ਤਾਂ ਲੱਭ ਜਾਣਾ ਜਿਹੜਾ ਸੁਨੇਹਾ ਦੇ ਛੱਡੇ ਮੇਰਾ ਹਾਲਾ ਚਲੋ ਠੀਕ ਹੈ ਹੁਣ ਦੱਸੀ ਠੀਕ ਹੈ ਮੈਂ ਆ ਜਾਂਦਾ ਹੋਰ ਠੀਕ ਹੈ ਚਲੋ ਚੰਗਾ ਕੀਤਾ ਹੋਰ ਕਿਸੇ ਨੂੰ ਦੱਸੀ ਨਾ ਪਿਆ ਠੀਕ ਹੈ ਨਾ ਤੇ ਪੈਸੇ 100 ਰੁਪਇਆ ਮੈਂ ਆਖੇ ਲੈ ਲਵਾਂ ਅੰਮੀ ਆਖਿਆ 100 ਰੁਪਇਆ ਲੈ ਲਵੇ ਤੂੰ ਆਪ ਚੀਜ਼ ਲੈਣੀ ਉਸੀ ਨਾ ਮੈਨੂੰ ਸਮਝ ਆ ਗਈ ਹੈ ਚੱਲ ਜਾ ਹਰ ਵੇਲੇ ਇਹੋ ਜਿਹਾ ਲਾਲਚ ਨਹੀਂ ਕਰੀਂਦਾ ਮੇਰਾ ਪੁੱਤਰ ਭੈੜਾ ਬੰਦਾ ਲੱਗਦਾ ਹੈ ਮੁੜ ਮੈਂ ਤੈਨੂੰ ਇੱਕ ਵਾਰੀ 1000 ਰੁਪਇਆ ਨਾ ਦੇ ਛੱਡਿਆ ਹਮ ਤੇ ਹੁਣ ਮੇਰੇ ਕੋਲ ਕੋਈ ਨਹੀਂ ਤੇ ਮੁੜ ਮੈਂ ਜੇ ਕਿਸੇ ਟਾਈਮ ਦੱਸਾਂ ਗਿਆ ਹੈ ਠੀਕ ਹੈ ਹਾਂ ਚੰਗਾ
चाचू तो कौन दिते मनु के मैं 100 रुपया लाना मजे ओ किधर दसने या देख ला ले सो मनु की चाचू किया ठीक ठाक निको तू सुना ठीक है मैं ठीक है चाचू तू सके से सुनाया देवने सुने आ देवने भाई मैं दे रिसा ਨੇ ਦੇਣਾ ਹਾਂ ਵਾਹ ਬਾਏ ਮੈਂ 100 ਰੁਪਿਆ ਲੈ ਲੈਣੇ 100 ਰੁਪਿਆ ਹਾਂ ਗੱਲ ਸੁਣ ਅੱਜ ਤਾਂ ਤੂੰ ਮੈਨੂੰ ਰਾਹ ਤੇ ਲੱਭ ਗਿਆ ਇਹ ਤਾਂ ਬੜਾ ਵੱਡਾ ਕੰਮ ਕੀਤੇ 100 ਨਹੀਂ ਤੇ 200 ਰੁਪਿਆ ਨੇ ਹਾਂ ਉਹ ਸਾਹਮਣੇ ਘਰ ਵੰਦਾ ਪੈਨੂੰ ਕਰਾ ਲਾ ਹਾਂ ਜਿਹੜਾ ਉਸ ਤੋਂ ਪਰਲਾ ਘਰ ਹੈ ਉਸ ਘਰ ਜਮਣੇ ਉਹ ਇਕੱਲੀ ਬਦੀ ਆਉਣੀ ਜਾਂ ਕੋਈ ਹੋਰ ਹੋਵੇ ਨਾ ਤੂੰ ਨਾ ਉਹਦੇ ਸਿਰ ਜਾ ਕੇ ਕੰਨ 'ਚ ਆਖਣਾ ਕਿ ਸਨੇਹ ਜਿਹੜਾ ਹੈ ਨਾ ਉਹ ਤੈਨੂੰ ਉਹ ਨੁੱਕਰ ਤਸ ਦਿੰਦਾ ਪਈ ਜੇ ਤੇ ਅੱਗੇ ਨਹੀਂ ਮਿਲਦੇ ਤੇ ਜਲਦੀ ਆ ਨਹੀਂ ਤਾਂ ਵਾਣਾ ਪਈ ਮੈਂ ਮਾਰ ਜਾਣੇ ਤੇ ਆਪੇ ਸਮੇਂ ਕੋਲ ਆਣ ਬੱਧੇ ਤੇ ਤੂੰ ਜਾ ਤੇ ਮੈਂ ਬਣਾ ਕੇ ਦੇਣਾ ਲੇਕਿਨ ਉਹ ਤਾਂ ਲੱਡੇ ਬੜੇ ਕੁੱਟਦਾ ਹੀ ਬੜੇ ਮੋ ਦੋਸਤ ਨੇ ਬਣਾਇਆ 200 ਰੁਪਏ ਕੋਲ ਲੈਣਾ ਕੰਨ ਵਿੱਚ ਗੱਲ ਕਰਨੀ ਮੰਮੀ ਹਾਂ ਕੰਨ ਨਹੀਂ ਗੱਲ ਕਰਨੀ ਜਾ ਵਾਹ ਓਏ ਵਾਹ ਅੱਲਾ ਦੇ ਕੰਮ ਵੇਖੋ ਕਿ ਪਿਓ ਨੂੰ ਗੱਲ ਕੀਤੀ ਏ ਉਸ ਤਾਂ ਪਤਾ ਨਹੀਂ ਮੈਨੇ ਕੀ ਗੱਲਾਂ ਸੁਣਾਈਆਂ ਨੂੰ ਪਿਓ ਨੂੰ ਇਸ ਕੰਮ ਤੋਂ ਐਡੀ ਨਫ਼ਰਤ ਹੋ ਤੇ ਉਹ ਆਪ ਮੈਨੂੰ ਸਾਥ ਗਿਆ ਨਾ ਪਈ ਚਾਚੂ ਕੋ ਸੁਨੇਹਾ ਦੇਵਣੇ ਇਹ ਹੁੰਦੀ ਤਰਬੀਅਤ ਚੰਗੀ ਤਰਬੀਅਤ ਆ ਇਹਦੀ ਇਹ ਨਾ ਚੋਰੇ ਗਾਂ ਤੱਕ ਜਾਸੀ ਹੁਣ ਜਾ ਮੈਂ ਆਪਣੀ ਜਗ੍ਹਾ ਤੇ ਮੁਕੱਦਸ ਮੁਕੱਦਸ ਕੀ ਹੋ ਗਿਆ ਹੈ ਕੁਝ ਵੀ ਨਹੀਂ ਹੋਇਆ ਆਸ ਪਾਸ ਹੋਣਾ ਹੈ ਹਾਂ ਕੀ ਹੋਇਆ ਪੁੱਤਰ ਮੇਰਾ ਕਿਤੇ ਗਿਆ ਮੋਸ਼ਨ ਕੋਈ ਨਹੀਂ ਪਤਾ ਬਾਹਰ ਕਿਤੇ ਖੇਡਾਂਗੇ ਉਸੀ ਪੜ੍ਹਨ ਕੋਈ ਨਹੀਂ ਗਿਆ ਨਹੀਂ ਸਕੂਲ ਤਾਂ ਗਿਆ ਸਿਪਾਹੀ ਵਾਲਾ ਹੀ ਮੈਨੂੰ ਲੱਗਦਾ ਕੋਈ ਨਹੀਂ ਗਿਆ ਨਹੀਂ ਉਹ ਰਨੂ ਨਾ ਆਇਆ ਘਰ ਤਾਂ ਅੱਬਾ ਜੀ ਕਿਹਾ ਮੋੜ ਮੈਂ ਉਹਨੂੰ ਤਕਲੀਫ ਦਿੱਤੀ ਨਾ ਮੋੜ ਮੈਂ ਕਿ ਨਹੀਂ ਰਹਿ ਸਕਿਆ ਤੇਰੇ ਵਾਸਤੇ ਮੈਂ ਆਖਿਆ ਨਹੀਂ ਮੈਂ ਆਪ ਜਾਣਾ ਮੋੜ ਅੱਬਾ ਸ਼ਾਮ ਦੇ ਟਾਈਮ ਤੇ ਕੰਮ ਤੂੰ ਉਮੀਂਦਾ ਥੱਕ ਉਮੀਂਦਾ ਮਜ਼ਦੂਰੀ ਤਾਂ ਪਤਾ ਬੜੀ ਔਖੀ ਹੈ ਮੇਰੇ ਬਸ ਚੱਕਰ ਲਾ ਲੈ ਆ ਪਾਣੀ ਪੀਵਾ ਹੀ ਅੱਬਾ ਨਹੀਂ ਮੈਂ ਕਿਉਂ ਸਵਾਣੀ ਮਰਦ ਲੜਦੇ ਪਏ ਕੀ ਖੈਰ ਤਾਂ ਹੈ ਕੋਈ ਨਾ ਆਪਾਂ ਲੜਦੇ ਪਏ ਹਾਏ ਵੇਲੇ ਮੋਸੇਂ ਦੀ ਵਜ੍ਹਾ ਨੂੰ ਕਾਵਾ ਦਾ ਮੇਰੇ ਨਾਲ ਉਹ ਪਰੇਸ਼ਾਨੀ ਛੋਰ ਨੂੰ 6 ਦਿਹਾੜੇ ਹੋ ਗਏ ਉਹ ਸਕੂਲ ਪੜਨ ਕੋਈ ਨਹੀਂ ਵੰਦਾ ਤੇ ਇਹ ਘਰ ਕੀ ਕਰੇਂਦੀ ਤੂੰ ਅੱਲਾ ਦੇ ਬੰਦਿਆ ਕੀ ਕਰਦੀ ਰਹਿਣੀ ਤੂੰ ਕਿਉਂ ਨਾ ਬਾਲਾਂ ਦੇ ਬਾਲਾਂ ਦੀ ਉਮਰ ਹੀ ਆਉਂਦੀ ਹੈ ਖੇਡਾਂ ਹੁੰਦੀ ਹੈ ਕੀ ਮੈਂ ਖੇਡਾਂ ਦੇ ਬਾਲਾਂ ਨੂੰ ਸਕੂਲ ਪੜਨ ਦੀ ਉਮਰ ਹੀ ਆਉਂਦੀ ਹੈ ਕੀ ਹੋ ਮੈਂ ਬਾਲ ਨੂੰ ਹਾਏ ਵੇਲੇ ਸੋਟਾ ਚਾਈ ਅੱਖਾਂ ਕਮਾਲ ਵਾਲੀ ਗੱਲ ਹੈ ਬਥੋਂ ਚੰਗਾ ਵੇ ਉਹ ਸਹੀ ਲੜਦਾ ਬੈਠਾ ਤੇਰੇ ਨਾਲ ਬਈ ਇਸ ਸਕੂਲ ਦੀ ਛੁੱਟੀ ਇੱਕ ਹੀ ਬੱਚਾ ਕਰੇ ਤੋ ਆਦੀ ਹੋ ਜਾਂਦਾ ਛੁੱਟੀਆਂ ਦਾ ਆਇਆ ਨਹੀਂ ਖਲੋਤਾ ਮੋਸੇ ਨੂੰ ਕਿਦੇ ਆਇਆ ਖਲੋਤਾ ਆ ਨਹੀਂ ਆਇਆ ਖਲਾ ਖੇਡਾਂਗੇ ਆਇਆ ਆਇਆ ਖਲਾ ਕਿਦੇ ਆ ਅੱਜ ਇਸ ਤੋਂ ਮੈਂ ਪੁੱਛਣਾ ਆ ਨਾ ਅੱਬਾ ਮੈਂ ਇਹਦੀ ਕੋਲ ਪਹਿਲੇ ਪੁੱਛਦਾ ਨਹੀਂ ਨਹੀਂ ਮਾਰ ਲੈਣੇ ਮਾਰ ਲੈਣੇ ਹੋ ਗਿਆ ਇਹਨੇ ਉਰਾ ਨੇ ਉਰਾ ਮਾਰੀ ਨਾ ਕਿਉਂ ਨਾ ਪੜਨਗੇ ਕਿਦੇ ਆਏ ਅੱਬੂ ਜੀ ਮਾਂ ਤੁਹਾਨੂੰ ਸਿੱਧੀ ਗੱਲ ਦੱਸੇ ਨਾ ਦੱਸ ਮੰਨੂ ਉਹ ਅੰਕਲ ਸਟੈਂਡ ਨਹੀਂ ਹਾਂ ਉਹ ਮੈਂ 100 ਰੁਪਏ ਦੇ ਕੇ ਉਸ ਸੇ ਸੁਨੇਹਾ ਗਲਵਾਇਆ ਸੁਨੇਹਾ ਦੇ ਬਤਾ ਕਹਿੰਦਾ ਗਲਵਾਇਆ ਇੱਧੇ ਆ ਮੈਨੂੰ ਇਹੋ ਤੂੰ ਇਹ ਕੰਮ ਕਰੇ ਸੇ ਲੋਕਾਂ ਦੇ ਸੁਨੇਹਾ ਦੇ ਸੇ ਬਖੈਰਾ ਤਾ ਅੰਮੀ ਜੀ ਤੂੰ ਤੇ ਕੁੱਤੇ ਛੱਡ ਕਿਉਂਕਿ ਤੁਸੀਂ ਮੈਨੂੰ ਇਹ ਕੰਮ ਤੇ ਲਾਇਆ ਹੈ ਕੀ ਮਤਲਬ ਜੇ ਤਮਾਉ ਤੇ ਆਇਆ ਹਾਂ ਤੇ ਅੰਕਲ ਅੰਕਲ ਕੋਲ ਮੈਨੂੰ 1000 ਰੁਪਏ ਲਾ ਕੇ ਤਾਂ ਹੀ ਤੁਸੀਂ ਮੈਨੂੰ ਮੁਕੱਦਸ ਕੀ ਆਤਾ ਪਿਆ ਕਹਿੰਦੇ ਕੋਲ 1000 ਰੁਪਏ ਲਾ ਦਿੱਤੇ ਇਹਨੂੰ ਕੀ ਆਤਾ ਪਿਆ ਮੋਸਾ ਨੂੰ ਕੋਈ ਆਦਮੀ ਉਹਨਾਂ ਨਾਂ ਆ ਮਸ਼ੇਰ ਸੁਣ ਲਾ ਆਪਾ ਉਹ ਸੁਣ ਲੈ ਆਪਣੀ ਨੂੰਹ ਦੀ ਗੱਲ ਸੁਣ ਲਈਏ ਹੁਣ ਸਾਰੀ ਜਦੋਂ ਆਪਣੇ ਸਨੇਹ ਤੇ ਲਾਇਆ ਹੋਇਆ ਇਸ ਛੁਆਰ ਸਾਰੀ ਜ਼ਿੰਦਗੀ ਸਨੇਹ ਹੀ ਦੇਵਣੇ ਨੂੰ ਤੇ ਤੂੰ ਤੇਰਾ ਦਿਮਾਗ ਤੇ ਮੈਂ ਵੇਖ ਲਿਆ ਲਾਣਾ ਤੇਰੀ ਜ਼ਿੰਦਗੀ ਤੇ ਇਹ ਮਾਸੂਮ ਬੱਚਾ ਵਜਾ ਇਹਨੂੰ ਚੰਗੇ ਕੰਮ ਤੇ ਲਾਵਣ ਦੇ ਇਹਨੂੰ ਪੜ੍ਹਾਵਣ ਤੇ ਲਾਵਣ ਤੇ ਅਪੁੱਠੇ ਕੰਮਾਂ ਤੇ ਇਹ ਮਾਂ ਪਿਓ ਲੈਂਦਾ ਚੰਗੇ ਰਾਹ ਤੇ ਲਾਏ ਜਾਂ ਮੰਦੇ ਰਾਹ ਤੇ ਲਾਏ ਇਹਨੂੰ ਇਸ ਟਾਈਮ ਤਲਾਕ ਦੇ ਬਿਲਕੁਲ ਅੱਬਾ ਇਹਨੂੰ ਇਸ ਟਾਈਮ ਤਲਾਕ ਦੇ ਇਸ ਦਿੱਤੇ ਛੱਡ ਇਹ ਵੇਖ ਮਾਸੂਮ ਬੱਚਾ ਇਹਨੂੰ ਤਾਂ ਕਿਹੜੇ ਕੰਮ ਤੇ ਲਾਇਆ ਇਹਦਾ ਤਨ ਕੱਖ ਸਾਫ ਓਏ ਇਹਨੂੰ ਤਾਂ ਪੜਾਵਣ ਆਈ ਇਹਨੂੰ ਤਾਂ ਨਮਾਜ਼ ਦੱਸਣੀ ਆਈ ਇਹਨੂੰ ਤਾਂ ਦੱਸਣਾ ਰੋਜ਼ਾ ਆਈ ਰੱਖਿੰਦਾ ਇਹਨੂੰ ਤਾਂ ਦੱਸਣਾ ਜ਼ਕਾਤ ਆਈ ਦੀ ਵਿੰਦੀ ਹੈ ਤੇ ਤੂੰ ਇਹ ਬਾਲ ਨੂੰ ਸਲਾਹ ਤੇ ਲਾ ਦਿੱਤਾ ਅੱਬਾ ਇਹਦੇ ਮੈਂ ਟੋਟੇ ਕਰਨੇ ਨਹੀਂ ਦਿੱਤੇ ਆ ਮੈਂ ਗਲਤ ਸੋ ਹੋ ਗਈ ਹੈ ਗਲਤੀ ਮੈਂ ਤੁਮ ਮਾਫ ਕਰ ਚ ਮੈਨੂੰ ਮੁਕੱਦਸ ਤਨ ਕੱਖ ਵੀ ਸਾਹਸ ਨਾ ਆਇਆ ਕੋਈ ਸਾਡਾ ਇੱਕ ਪੁੱਤਰ ਹੈ
अगर असी नु किसे पढ़ाइए हिफज कराइए असी नु नेक कम ते लाइए सही आंदा पया दित्ता तू ते गलत काम तू नाल करंदी रही सही आंदा पया हो तुसी सही आंदे पए हो मैं तानू कोई नहीं डकरा लाया होए तू जाके कुआई चाक लाया मेरा गाटा ला छड्डो मेरे भाई की मां जेवी है ना ओदे नाल इंज ही होवा चाहिदा मैं आपे पोते नु नेक कम ते लावा आई ओनु मैं सनेहा ते लाया है अगा हो लोका वेख्या है के तो मां दे स्नेह देंदा है असी भी एनु पैसे देवीए ते स्नेह चवावीए और लाना ते मेरे भाई की जिंदगी ते और मैं की लोका नु मैसेज देंदी पई हां मैं की देंदी पई हां और मैनु मारो अगर मैं जिंदा रही ना तो पता नहीं कितने पोतो ही खराब हो से नो मारो मैनु मेरु फा दे दित्या मैनु फा दे मैं मरना है ओन्नी मैं मरना नहीं नहीं दित्या दित्या रोक रे इनु इनु रोक रे आज मेरा पोते भैया की कॉल चढ़िया नो मैं को की होंदा वे आए भामी वो बोले पाने गाल कार गया है मगर उस गाल सही कीती है कि अम्मी तू ही तो मैंने लाया इतना कम्मा दे और मैंने यह ना पता लगा और मिसी सिन्नी जी और ये गाल ला ले आ देंदा ही खा लें दिया हूँ पैसे आते लाच चाच पाए के खावा दे लालच है पाए के आप पोते की जिंदगी खराब कर दी पड़ी अम्मू अबू जी ने माफ कर छोड़ो खान नहीं बनी आज सुबह ला बुलिया घर आवे ते उन बुलिया ने खिंदा चलो मैंने पता लग गया सी रात आ गई मेरा पुत्र तेन अच्छा छोड़ मुकद्दसो मेरा पुत्र तेन कोई भी कुछ नहीं आदा दित्ता भी तेन कुछ ना सी ए हुन तेनु आपे ख्याल आ जमना चाहिए तेनु अगा अगा दा सोचो बे अगले जहान की होना तेरे नाल हैं मैं तुसी भी माफ कर छोड़ो ते मेरा खुद सो खुदा भी मैं माफ करे जा मैं अगर तू दित्या देना वादा करनी है मैं अपने बच्चे नु कुरान पाक भी पढ़ाई सा इनु अच्छी नसीहत दे सा जो मैं गलतियां करती रही हूं अगे हमेशा वो मैं अपने जहन तो मिटावा की कोशिश कर सा तेरे दे भी जहन तो अच्छा ठीक है मुकद्दस मैं गरीब घर वाले नाल रह के गरीब घर वाले दा मजाक बनदी रही हूं ते अपनी औलाद दा भी एक बेगाने पीछे बंदे दे लग के तू मन जो कुछ आख्या मैं बर्दाश्त किया तेरे नाल टाइम गुजारिया लेकिन कोई गल नहीं अगर आज तक एहसास हो गया ना तो मैं तन माफ करना चल मैं भी तन माफ किया ते अपने बच्चे का ख्याल रख